ਕਿਵੇਂ ਆ ਕੀ ਕਰਦਾ ਕਲੱਬ ਚ ਕਦੋਂ ਆਇਆ ਜੇਲ੍ਹ ਚੋਂ ਤੇ ਹੁਣ ਕਿਹੜੇ ਜੱਬ ਚ ਲੱਗਦਾ ਏ ਅੱਜ ਵੀ ਕਿਸੇ ਨਾ ਕਿਸੇ ਮਾਰ ਤੇ ਕੀ ਆ ਤੇਰੇ ਦਿਲ ਚ ਤੇ ਕੀ ਆ ਤੇਰੇ ਡੱਬ ਚ ਟੇਡਾ ਟੇਡਾ ਝਾਕਣਾ ਮਾਈਂਡ ਕਰ ਅੱਖ ਨੂੰ ਮਾਰਨਾ ਹਲਾਰੇ ਕੰਟਰੋਲ ਕਰ ਲੱਕ ਨੂੰ ਜਿਲਾ ਵਾਂਗੂ ਨੋਚਦਾ ਮੈਂ ਭਾਵੇਂ ਡੈਡ ਬੌਡੀਆਂ ਪਰ ਜਿੰਦਾ ਜਿਸਮਾਂ ਦੀ ਭੁੱਖ ਨਹੀਂ ਹੋਏ ਇਸ ਜੱਟ ਨੂੰ ਹੋਵੇ ਰਿਆ ਦਿਮਾਗ ਚ ਤੇ ਦਿੱਲੀ ਮੇਰੇ ਧੋਖਾ ਆ ਬਚ ਜਾ ਤੂੰ ਬਚ ਜਾ ਨੀ ਤੇਰੇ ਕੋਲੇ ਮੌਕਾ ਆ ਕਿਉਂ ਪੈਰ ਨੱਪੇ ਕਹਾਦੀ ਕੀ ਫਿਰਦੀ ਐ ਭਾਲਦੀ ਮੇਰੀ ਪੂਰੀ ਮੌਤ ਉੱਤੋਂ ਕਿਹੜਾ ਤੇਰਾ ਚੌਥਾ ਆ ਦੱਸ ਦੇ ਕੋਈ ਹੱਲ ਵੇ ਬੱਸੋਂ ਬਾਰੇ ਗੱਲ ਵੇ ਥੋੜਾ ਜਿਹਾ ਸੈਰ ਤੇ ਤੂੰ ਮੇਰੇ ਨਾਲ ਚੱਲ ਵੇ ਰਾਨੇ ਇਹ ਸਾਂਭਣੀ ਲੰਡੂਆਂ ਦੇ ਵਸ ਨਾ ਦਿੱਲੀ ਫਿਰਾਂ ਤੇਰੇ ਤੇ ਤੂੰ ਪਾ ਦੇ ਮੈਨੂੰ ਠੱਲ ਵੇ ਲਾਈਫ ਅੱਜ ਕੱਲ ਵੇ ਭਰੋਸਾ ਕੀ ਐ ਸਾਲੀ ਦਾ ਦੇਖ ਤੈਨੂੰ ਸਮਝੀ ਕੇ ਵੈਮ ਨਹੀਂ ਪਾਲੀ ਦਾ ਉਹ ਕੱਦ ਕਾਠ ਦੇਖ ਕੇ ਮਾਲ ਵੇਦੇ ਜੱਟ ਦਾ ਵੈਲੂ ਕੰਡਾ ਖੜਾ ਹੋਈ ਜਾਂਦਾ ਬਾਜੇ ਵਾਲੀ ਦਾ See, he had a plan. Yeah, look. See, he had a plan. Hop out of the van and squeeze on that trigger as fast as he can. Make sure it don't jam and he'll get the bands. He'll bring the money right back to his fam. This is on you, it's not on me. It's in your hands. Do you understand? Don't get nervous, just stay focused. Aim at his dome, leave him where he stands. All of these bitches, they just a distraction. All of this and all of this fashion, all of this love and all of this madness, all of these guns and all of this action. Damn, all of this